Que aprendo a aprender. Pande, que aprendo a aprender. Dile cerdo cantie. Steel de pande, denen de pande, silver de pande. Pande, que aprendo a aprender. Steel de bande, dine ser de bande, que prendo bande, que prendo bande, bande, que prendo bande, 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 que prendo bande, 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 oh, que prendo bande, oh, bande, oh, bande, que prendo bande, bande, crare bande, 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 oh, bande, dine ser, Bertin, Bertin, que prendo bande, oh, bande, oh, bande, hello, bande. भाई एक मिनट ठहरी जी जी भांडे केड़े केड़े पाए अपने को जिस तरह की ताड़ी तबीयत हो पाए न उस तरह के बर्तन भांडे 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 स्टील सिल्वर इन इतने साइड से ला भांडे तेरे को असी सारे ही लेने हैं ओके लियाओ इधर पिछे लियाओ गड्डी आंदे आंदे मुड़ी आंदे मुड़ी आंदे आंदे थले आंदे चल इतने सीधी कर दे उधर पिछलियां दो कोठियां जिवें बच्चियां दा समान दिता बर्तन दिते सारे अच्छा जी हाँ जी हाँ जी माशाल्लाह दुआवां दे रहे ने मैनूं असीं तुहानूं पैसे देवांगे या कपड़े देवांगे बस जी इदां ही है जिहड़ी दुआवां दुआ नहीं असीं देई दी जो है आ की गल बस ओथो लवाते को लिया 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 फटाफट लिया इत्थे रखो आ निके निके मैं फड़ लेना बकाया तुसी लिया फड़ो फड़ो ओ लैओ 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 पसंद आए साडे बहुत अच्छे हैगे आ माशाल्लाह क्वालिटी वाले बर्तन साडे चीनी दा जिहड़ा सेट ना साडे को भी बड़े हाल ले ने माशाल्लाह वेख ले नया वेख ले ने फड़ लिया ऐसे बर्तन ना साडे को ए हाथ पाओ उहनां नाल भाई चुको जे चुके जांदे नहीं ते पै रहंदे हो इत्थे ही परेशानी ना केड़े केड़े भांडे आ वीर बर्तन भाई जिस तरह कहना जो बर्तन दिखा देने स्टील दे भी है पिछे गोदाम च वा प्लास्टिक दे भी पिछे गोदाम च वा ठीक है असी लिया थोड़े जे मुनासिब जे नाल भी अगले सिर्फ दिखा दीए या पूछ लाँगे भी जिदा के कस्टमर चाहिए हूँ असं उंजे दिखा सकी चलो आ सैट तो पूरे है ना तुहाडे कोल हाँ जी ये सैट तो फिर अल्लाह की मेहरबानी ना पूरे है वेखो ना चीनी का सैट आ कितने भी नहीं जाता माशाल्लाह बेहतरीन है तुहानू कपड़े चेक करा दिए जी पहले हाँ जी कपड़े अच्छे होने भाए ना मतलब कोई टांका लगा कि कुछ होया कोई डिसेंट कपड़े बर्तन साडे वेखो माशाल्लाह क्वालिटी ब्रांड क बर्तन है साडे चलो मैं लैके आना हाँ जी अल्लाह ही ख्याल कर कस्टमर सानू कोई मोटा ही अल्लाह ने लाता सिर सिरे है चलो बड़े बंदे लग रहे यार माशाल्लाह माशाल्लाह अल्लाह इन्हां नूं होर दे क्या आवाज है यार कित्थे रह गए यार आज अल्लाह ख्याल करे लै भाई तेरे भांडिया वास्ते कपड़े मैं सारे ही ले आया ठीक है सही है भैन सही है यहो जे कपड़े नहीं तेनू लभे होने ए विछा पहले थले इत्थे चंगे तरीके नाल विछा इहो जे कपड़े तेनू लभे नहीं होने आ लैना ना बेशक तू आ चादर लैनी है भी लै जी ये तेनू साडे वल्लों उदा ही गिफ्ट आ ठीक है जी ते तू कोई सोहना जिहा जग सानू गिफ्ट कर देना इहदे बद हैं चादर आहो सड़ी चादर आ उहनू किहने लैणा वा कोई गल लै बाऊ जी कपड़े चेक कर ला सारा रंग ही उड्डिया वा यार
ਅਵੇਦ ਸੀ ਕਿਹਨੇ ਲੈਣੀ ਤੇ ਭਾਜੀ ਤੁਹਾਨੂੰ ਹੁਣ ਅਲਮਾਰੀ ਚੋਂ ਕੱਢ ਕੇ ਦੇ ਦਈਏ ਪੁਰਾਣੇ ਕੱਪੜਿਆਂ ਤੋਂ ਭਾਂਡੇ ਦਿੰਦੇ ਤੁਸੀਂ ਉਹ ਯਾਰ ਬਸ ਕਰਦੇ ਯਾਰ ਭਾਈ ਐਚ ਨੁਕਸ ਨਾ ਪਾਈਏ ਸਿਰ ਦੋ ਵਾਰੀ ਪਾਈ ਆ ਅੱਛਾ ਹਾਂ ਦੋ ਵਾਰੀ ਪਾਈਏ ਤਾਂ ਸਾਰੇ ਉਹਦੀ ਬੁਰ ਤਾਂ ਆਈ ਹੋਈ ਆ ਚਲੋ ਕੋਈ ਨਹੀਂ ਤੁਸੀਂ ਲਵੋ ਨਾ ਭਾਂਡੇ ਦਿਓ ਇਹ ਮੈਨੂੰ ਧੋਣੇ ਪੈਂਦੇ ਆ ਨਾ ਤਾਂ ਮੈਂ ਜਾਨ ਛਡਾਵਾਂ ਇਹਦਾ ਵੀ ਸਾਰਾ ਯਾਰ ਰੰਗ ਉੱਡਿਆ ਹੋਇਆ ਪੌਂਚੇ ਸਾਰੇ ਖਤਮ ਹੋਏ ਪਏ ਉਹ ਕਿਤੇ ਨਹੀਂ ਖਤਮ ਹੋਏ ਪਏ ਇਹ ਡਿਜ਼ਾਇਨ ਆ ਭਾਈ ਚੰਗਾ ਡਿਜ਼ਾਇਨ ਆ ਯਾਰ ਅੱਗੇ ਨਹੀਂ ਪਾਈਆਂ ਕਦੀ ਜੀਨ ਦੀਆਂ ਪੈਂਟਾਂ ਨਾ ਬੱਚੇ ਸਾਡੇ ਸਾਰੇ ਇਹੀ ਕੁਝ ਪਾਉਂਦੇ ਹੋਰ ਤਾਂ ਬੱਚਿਆਂ ਨੂੰ ਪੂਰੀ ਆ ਸਮਝ ਲੈ ਨਾ ਉਂਝ ਘੱਸੀ ਹੋਈ ਹੈ ਸਾਰੀ ਉਹ ਭਾਈ ਸਾਨੂੰ ਵੀ ਕੁਛ ਵਿਖਾ ਨਾ ਇਹ ਧੁੱਪਣੀ ਆ ਤੇ ਫਟ ਜਾਣੀ ਆ ਦਿਖਾਉਂਦੇ ਹਾਂ ਤੁਹਾਨੂੰ ਵੀ ਮੈਂ ਤਾਂ ਵੇਖ ਲਾਂ ਪਾਣੀ ਜਦੋਂ ਹੋਏ ਤਾਂ ਮੈਂ ਤੁਹਾਨੂੰ ਚੀਜ਼ਾਂ ਦਿਖਾਉਣੀਆਂ ਵਾ ਮੇਰਾ ਤੁਸੀਂ ਸਾਰਾ ਸਮਾਨ ਲਵਾ ਲਿਆ ਅਤੇ ਹਜੇ ਤੁਸੀਂ ਕਹਿ ਰਹੇ ਵੀ ਤੁਹਾਨੂੰ ਸਾਨੂੰ ਕੁਝ ਦਿਖਾ ਆਹ ਦਿਖਾਉਣਾ ਪਿੱਛੇ ਕੁਛ ਰਹਿ ਗਿਆ ਵਾ ਮਤਲਬ ਗੱਡੀ ਸਾਰੀ ਬਾਹਰ ਖਲੋਤੀ ਮੇਰੀ ਆਹ ਸਾਰੇ ਕਾਰਟਨ ਲਵਾ ਕੇ ਤੁਸੀਂ ਅੰਦਰ ਲੈਂਦੇ ਤੁਸੀਂ ਕਿਹਾ ਵੀ ਲੈਣੇ ਆ ਭਾਂਡੇ ਸਾਰੇ ਉਹ ਜਿਹੜੇ ਤੁਸੀਂ ਬਾਹਰ ਕੱਪੜੇ ਲਿਆਉਂਦੇ ਬਹੁਤ ਵਧੀਆ ਨੇ ਉਹ ਸਰ ਉਹ ਤੁਸੀਂ ਵੇਖੇ ਹੀ ਨਹੀਂ ਤਾਂ ਤੁਸੀਂ ਕਹਿ ਤਾ ਉਹਦੇ ਰਸਤੇ 'ਚ ਸੌਦਾ ਵੇਚਦੇ ਵੇਚਦੇ ਉਹਦੇ ਉਹਨਾਂ ਦੇ ਉੱਤੇ ਮਿੱਟੀ ਘੱਟਾ ਪਿਆ ਵਾ ਅੱਛਾ ਇਹਨਾਂ ਸੂਟਾਂ ਦੇ ਬਸ ਤੁਸੀਂ ਕੀ ਦੇਣਾ ਵਾ ਜਿਹੜੇ ਚਾਰ ਪੰਜ ਇਹਨਾਂ ਦੇ ਬਸ ਕੀ ਦੇਣਾ ਇਹਨਾਂ ਦੇ ਮੈਂ ਆਪਣਾ ਸੈੱਟ ਖਰਾਬ ਕੀਤਾ ਵਾ ਹੈਲੋ ਤੁਸੀਂ ਵਿੱਚੋਂ ਮੂੰਹ ਵੀ ਆਪਣਾ ਵੇਚਿਆ ਕਿਤੇ ਕਿਉਂਕਿ ਮੂੰਹ ਵੀ ਤੁਸੀਂ ਕਾਫੀ ਖਰਾਬ ਕੀਤਾ ਹੋਇਆ ਕਿਸ ਤਰ੍ਹਾਂ ਦੀਆਂ ਭਾਈ ਆ ਤਿੰਨ ਚਾਰ ਸ਼ੈਵਾਂ ਉਹ ਇੰਨੇ ਬੜੇ ਕੱਪੜਿਆਂ ਤੋਂ ਭਾਈ ਨ ਬ੍ਰਾਂਡ ਚੀਜ਼ਾਂ ਵਾ ਤੁਸੀਂ ਤੁਹਾਨੂੰ ਕਦੀ ਵੇਖੀ ਨਹੀਂ ਹੋਣੀਆਂ ਤੁਸੀਂ ਉਹ ਭਾਈ ਉਹ ਪੰਜ ਪੰਜ ਹਜ਼ਾਰ ਵਾਲੀ ਇਕੱਲੀ ਪੈਂਟ ਆ ਲੈ ਪੰਜ ਪੰਜ ਹਜ਼ਾਰ ਵਾਲੀ ਇਕੱਲੀ ਪੈਂਟ ਇਹਦੇ ਨਾਲ ਤੱਪੜੀ ਮਾਰ ਲਿਆ ਕਰੋ ਅੱਛਾ ਹੋਰ ਦੱਸੋ ਇਹ ਕੀ ਹੋਰ ਹੁਣ ਵਿੱਚੋਂ ਕੁਛ ਵੇਖ ਲਾ ਭਾਈ ਲੈ ਆ ਕੀ ਨੈਟ 'ਚ ਜਾਣਾ ਬੱਚਿਆਂ ਨੇ ਲੋਕਾਂ ਨੇ ਕਿੱਦਾਂ ਦੇ ਤੁਸੀਂ ਦਿਖਾਈ ਜਾਂਦੇ ਮੈਨੂੰ ਹਾਂ ਵੇ ਇਹਨਾਂ ਦਾ ਤੁਹਾਨੂੰ ਕੀ ਮਿਲਣਾ ਵਾ ਯਾਰ ਸਾਰੇ ਲੋਕਲ ਕੱਪੜੇ ਤੁਸੀਂ ਰੱਖੇ ਹੈ ਭਾਈ ਅੱਗੇ ਤਾਂ ਤੂੰ ਮੈਨੂੰ ਟਾਈਟੈਨਿਕ ਭਰ ਦਿੱਤਾ ਨਾ ਭਾਂਡਿਆਂ ਦਾ ਉਹ ਯਾਰ ਉਹ ਵੇਖ ਤਾਂ ਸੀ ਬਰਤਨ ਉਹ ਤਿੰਨ ਭਾਂਡੇ ਦਿੱਤੇ ਭਾਈ ਤੂੰ ਮੇਰੇ ਕੋਲ ਪੰਜ ਛੇ ਕੱਪੜੇ ਲੈ ਲਏ ਕਦੀ ਘਰ 'ਚ ਕਿਸੇ ਦੇ ਵੀ ਕਿਸੇ ਦੇ ਘਰ 'ਚ ਇੱਦਾਂ ਦੇ ਅੱਛੇ ਬਰਤਨ ਦੇਖੇ ਤੁਸੀਂ ਭੈਣ ਗੱਲ ਦੇ ਸਹੀ ਫਟਾਫਟ ਜੋ ਦਿੰਦਾ ਮੈਂ ਇਹਨਾਂ ਦਾ ਕੀ ਆ ਇਹਨਾਂ ਦਾ ਕੁਛ ਵੀ ਨਹੀਂ ਹੈਗਾ ਵੈਸੇ ਬਾਹਰ ਟੁੱਟ ਦੋ ਇਹ ਇਹ ਕਿਹੜੇ ਕਿਸੇ ਕੰਮ ਦੇ ਆ ਲੈ ਅੱਜ ਨੁਕਸ ਨਾ ਪਾਈ ਆ ਨਵੀਂ ਆ ਜੀ ਨਹੀਂ ਇਹ ਤਾਂ ਚਲੋ ਕੁਛ ਠੀਕ ਹੈ ਲੈ ਆ ਫੇ ਅਜੇਬ ਸਾਰੀ ਉਦੜੀ ਹੋਈ ਦੱਸ ਚਲੋ ਰੱਖ ਲੈਂਦੇ ਫਿਰ ਵੀ ਚਲੋ ਇਹਨਾਂ ਦਾ ਵੀ ਮੈਂ ਤੁਹਾਨੂੰ ਦੇ ਦਿੰਦਾ ਕੁਛ ਇਹਨਾਂ 'ਚੋਂ ਕੀ ਆ ਉਹ ਮੈਂ ਤੁਹਾਨੂੰ ਦਿਖਾਉਂਦਾ ਵਾ ਉਹ ਬਸ ਹੁਣ ਠਹਿਰੋ ਤੇਰਾ ਇਹ ਤੁਹਾਡੇ ਦੇਣ ਵਾਲਾ ਹੈ ਹੀ ਨਹੀਂ ਭੈਣ ਇਹ ਵੇਖੋ ਨਾ ਆ ਬਰਤਨ ਸਾਰੀ ਜ਼ਿੰਦਗੀ ਨਹੀਂ ਤੁਸੀਂ ਵੇਖੇ ਹੋਣੇ ਆ ਜਿਹੜੇ ਬਰਤਨ ਹੈ ਇਹ ਸਪੂਨ ਹੀ ਹੋਰ ਨੇ ਇਹ ਸੈੱਟ ਦੇ ਦੇ ਸਾਨੂੰ ਪੂਰੇ ਪੂਰੇ ਕੱਪੜੇ ਰੱਖ ਲਾ ਸੈੱਟ ਪੂਰਾ ਫੜਾ ਦੇ ਉਰੇ ਤੇਰਾ ਦਿਮਾਗ ਠੀਕ ਆ ਇੱਕ ਚਮਚੀ ਨਹੀਂ ਮਿਲਣੀ ਇਹਦੀ ਤੈਨੂੰ ਤੈਨੂੰ ਮੈਂ ਦੇ ਦੂੰ ਇਹ ਚੱਲ ਆ ਦੇ ਦੇ ਇਹ ਸਟੀਲ ਦਾ ਹੀ ਆ ਇਹ ਕਿਹੜਾ ਕੋਈ ਕਲੋ ਜਾਂ ਹੱਥ ਵੀ ਸਾਫ਼ ਆ ਜਾਂ ਨਹੀਂ ਐਵੇਂ ਵੀ ਲਾਈ ਜਾਂਦਾ ਦੱਸ ਕਿੱਡਾ ਵਧਿਆ ਸਮਝਾਇਆ ਵੇ ਐ ਫੜ ਇਹ 'ਚ ਕੀ ਆ ਭਾਜੀ ਇਹ ਨੋਨ ਸਟਿੱਕ ਭਾਂਡੇ ਆ ਜੀ ਇਹ ਵੀ ਇਹ ਲਓ ਚਲੋ ਚਲੋ ਸ਼ਾਵੇ ਅੱਲਾ ਖੈਰ ਕਰੇ ਭਰਾਵਾ ਇਹਨੂੰ ਹੁਣ ਲੈ ਕੇ ਨਾ ਨਿਕਲਣ ਵਾਲੀ ਗੱਲ ਕਰ ਤੇਰੀ ਮਿਹਰਬਾਨੀ ਆ ਸਾਰਾ ਸਿਆਪਾ ਜਾ ਚੁੱਕ ਕੇ ਨਾ ਇੱਥੋਂ ਬਾਹਰ ਲੈ ਬਣਾ ਤੇ ਦੇ ਮੇਰੇ ਨਾਲ ਮੈਂ ਨਹੀਂ ਬਣਾਉਣਾ ਇੱਥੋਂ ਲੈ ਕੇ ਤੂੰ ਬਾਹਰ ਆਪੀ ਬੰਨਦਾ ਫਿਰ ਜਾ ਚੰਗਾ ਕਸਟਮਰ ਆ ਤੂੰ ਯਾਰ ਆਹੋ ਤੇ ਆ ਕੱਪੜੇ ਜਿਹੜੇ ਆ ਨਾ ਆ ਜਿਹੜਾ ਇਹਨਾਂ 'ਚ ਬੰਨ ਕੇ ਲੈ ਕੇ ਜਾਣੇ ਇੱਦਾਂ ਖਿਲਾਰ ਕੇ ਨਹੀਂ ਲੈ ਕੇ ਜਾਣੇ ਤੈਨੂੰ ਕੋਈ ਵੇਖੇ ਨਾ ਜਾ ਲੈ ਜਾ ਤੇਰੀ ਮਿਹਰਬਾਨੀ ਦੱਸ ਦਾਗ ਵੇਖਿਆ ਤਾਂ ਜਦੋਂ ਲੈਣੇ ਜਦੋਂ ਤੁਸੀਂ ਸਾਰੇ ਰਖਾ ਲਏ ਉਹ ਬੰਨ ਯਾਰ ਬੰਨ ਫਟਾਫਟ ਦੇ ਮਿਹਰਬਾਨੀ ਕੱਪੜੇ ਲੈ ਕੇ ਚੱਲ ਦੂੰ ਕੱਪੜੇ ਲੈ ਕੇ ਚੱਲ ਉਹ ਭਾਈ ਗੰਡਾਂ ਦੇ ਚੱਕਰ 'ਚ ਨਾ ਪੈ ਓਏ ਇਹ ਕਰ ਰਿਹਾ ਓਏ ਮੈਂ ਬਾਹਰ ਹੀ ਲੈ ਲਵਾਂ ਯਾਰ ਇਹ ਕਰ ਰਿਹਾ ਓ ਭਾਈ ਕੌਣ ਸਵਾਲ ਕਰ ਇਹ ਕੀ ਹੋ ਰਿਹਾ ਸਤਾਜੀ ਭਾਂਡੇ ਲਏ ਆ ਤੁਹਾਡੇ ਵਾਸਤੇ ਸਤਾਜੀ ਮੇਰੇ ਸੇ ਬਦਲੇ ਹਾਂਜੀ ਤੁਸੀਂ ਜਾਂਦੇ ਹੋ ਨਾ ਬਾਹਰ ਅੰਦਰ ਤੇ ਚਲੋ ਆਪਣੇ ਭਾਂਡੇ ਹੀ ਖਾਓਗੇ ਸਤਾਜੀ ਨਹੀਂ ਤੇ ਪਹਿਲੇ ਮੈਂ ਮਤਲਬ ਸ਼ਾਪਰਾਂ ਦਿਖਾਉਣਾ ਮੈਂ
ਤੇ ਦਿੱਤਾ ਕੀ ਹੈ ਸਾਜੀ ਉਹ ਟਾਣੇ ਉਹ ਮਾੜੇ ਚੰਗੇ ਕੱਪੜੇ ਦੇਤੇ ਆ ਤੂੰ ਕਿਸੇ ਗੱਲ ਦਾ ਪੁੱਛ ਤੇ ਲਿਆ ਕਰ ਤੇਰਾ ਦਿਮਾਗ ਠੀਕ ਹੈ ਤੇਰਾ ਮਾੜੇ ਚੰਗੇ ਕੱਪੜੇ ਕਿਹੜੇ ਮੇਰੇ ਮਾੜੇ ਚੰਗੇ ਤੇ ਕੱਪੜੇ ਅੰਦਰ ਹੈ ਹੀ ਕੋਈ ਨਹੀਂ ਸਾਜੀ ਵੇਖ ਲੋ ਕਿਹੜੇ ਕੱਪੜੇ ਨੇ ਖੋਲ ਕੇ ਵਿਖਾ ਪਾਏ ਨੂੰ ਗੱਲ ਹੋ ਗਈ ਹੈ ਉਹਨਾਂ ਨੂੰ ਬੱਚਿਆਂ ਨੂੰ ਗੱਲ ਹੋ ਗਈ ਜਰਾ ਖੋਲ ਕੇ ਦਿਖਾ ਨਾ ਮੈਨੂੰ ਕਿਹੜੇ ਕੱਪੜੇ ਲੈ ਚੱਲਾਂ ਦਿੱਤੇ ਪਾਏ ਨੂੰ ਉਹ ਭਾਂਡੇ ਖੋਲ ਕੇ ਵਿਖਾ ਜਰਾ ਉਹ ਜਨਾਬ ਉਹ ਹੀ ਆ ਫਟੇ ਪੁਰਾਣੇ ਕੱਪੜੇ ਆ ਵੇਖੋ ਲੋਕਲ ਜੇ ਕੱਪੜੇ ਸਾਰੇ ਦਿੱਤੇ ਉਹਨੇ ਇਹ ਫਟੇ ਪੁਰਾਣੇ ਕੱਪੜੇ ਨੇ ਓਏ ਨਵੀਆਂ ਪੈਂਟਾਂ ਨੇ ਜਾਹਲਾ ਤੂੰ ਇਹ ਦੋ ਭਾਂਡੇ ਲੈ ਕੇ ਤੇ ਮਰੇ ਮੇਰੇ ਸਾਰੇ ਕੱਪੜੇ ਨੂੰ ਦੇਣ ਦਿਆਂ ਤੂੰ ਦਿਮਾਗ ਠੀਕ ਹੈ ਤੇਰਾ ਜੋ ਧੋਣੇ ਪੈਂਦੇ ਆ ਫਿਰ ਕੱਪੜਿਆਂ ਨੂੰ ਰੰਗ ਚੜ ਜਾਂਦਾ ਆਪਸ ਵਿੱਚ ਮੈਂ ਤਾਂ ਕੱਢੇ ਰੰਗ ਛੱਡਦੇ ਆ ਕੱਪੜੇ ਨੂੰ ਅੱਛਾ ਤੂੰ ਨਾ ਤੋ ਆਇਆ ਕਰ ਤੂੰ ਇੱਕ ਕੰਮ ਕਰਨਾ ਤੂੰ ਇੱਕ ਚਾਦਰ ਲੈ ਮੇਰੇ ਆਲੇ ਦੁਆਲੇ ਲੈ ਕੇ ਫਿਰਦਾ ਰਿਹਾ ਕਰ ਮੈਨੂੰ ਕੱਪੜੇ ਪਾਣੀ ਨਾ ਦੇ ਜਾਹਲ ਆਦਮੀ ਨਾ ਹੋਵੇ ਤੇ ਤੈਨੂੰ ਪਤਾ ਪੈਣ ਦੇਣ ਤੂੰ ਸਬਰ ਕਰ ਯਾਰ ਸਬਰ ਕਰ ਪਾਗਲ ਤੇ ਨਹੀਂ ਆ ਤੂੰ ਬੇਵਕੂਫ ਆਦਮੀ ਕੀ ਆ ਭਾਜੀ ਤੈਨੂੰ ਪਤਾ ਮੈਂ ਕੱਪੜਿਆਂ 'ਚ ਪੈਸੇ ਪੂਸੇ ਭੁੱਲ ਜਾਂਦਾ ਉਹਨਾਂ ਵਿੱਚ ਚਲੋ ਭਾਈ ਬਸ ਠੀਕ ਹੈ ਇੱਥੇ ਹੁਣ ਡੀਲ ਆ ਸਾਰੀ ਗੱਲ ਤੁਸੀਂ ਮੈਂ ਵਾਧਾ ਪਾ ਰਹੇ ਭਾਈ ਨਾ ਵਿੱਚ ਰੱਖੋ ਚੱਲ ਵਿੱਚ ਰੱਖ ਜਾਹਲ ਆ ਇਹਨੂੰ ਬੱਚੇ ਨੂੰ ਸਮਝਾਓ ਨਾ ਪਹਿਲਾਂ ਬੱਚੇ ਨੂੰ ਕਿ ਸਮਝਾਓ ਸਾਜੀ ਫਿਰ ਆਪਰੇ ਉਹਨੂੰ ਸਮਝਾਓ ਨਾ ਪਹਿਲਾਂ ਮੁਖਤਬਾਰਾ ਕੀ ਭਾਈ ਤੁਸੀਂ ਉਹਨੂੰ ਸਮਝਾਓ ਆਪਣੇ ਮੁਲਾਜ਼ਮ ਨੂੰ ਸਮਝਾਓ ਉਹ ਭਾਈ ਨੇ ਵਿੱਚੇ ਡੀਲ ਆ ਸਾਰੀ ਯਾਰ ਕੀ ਗੱਲ ਕਰ ਰਹੇ ਹੋ ਭਾਈ ਨਾ ਓਏ ਕੱਪੜੇ ਹੈ ਨਾ ਦੇਣ ਵਾਲੇ ਤੂੰ ਆਪਣੀ ਇਮਾਨਦਾਰੀ ਨਾਲ ਦੱਸਿਆ ਕੱਪੜੇ ਭਾਂਡਿਆਂ ਵਾਲੇ ਸਾਜੀ ਫਿਰ ਮੈਂ ਕੱਪੜੇ ਫੜਾਤੇ ਭਾਈ ਨੂੰ ਨੇ ਮੈਨੂੰ ਸਾਜੀ ਜੇ ਮੈਂ ਦੇਣੇ ਨਹੀਂ ਕੱਪੜੇ ਫਿਰ ਧੋਣੇ ਤੁਸੀਂ ਆਪ ਆ ਮੈਂ ਤਾਂ ਲੋਕਲ ਕੱਪੜੇ ਨੇ ਹਾਂਜੀ ਓਏ 1974 ਦੇ ਮੂੰਹ ਵਾਲਿਆ ਯਾਰ ਭਾਈ ਤੁਸੀਂ ਕੀ ਕਰਨੇ ਸਾਰੀ ਡੀਲ ਹੋ ਗਈ ਭਾਈ ਛੱਡੋ ਉਹਨਾਂ ਨੂੰ ਆਪਣੇ ਬੱਚੇ ਨੂੰ ਸਮਝਾਓ ਨਾ ਪਹਿਲੇ ਭਾਈ ਨੇ ਅੱਛਾ ਬੱਚੇ ਨੂੰ ਸਮਝਾਵਾਂ ਕੱਪੜੇ ਮੈਂ ਤੈਨੂੰ ਦੇ ਦਿਆਂ ਮਤਲਬ ਐਡਾ ਮੈਂ ਬੇਵਕੂਫ ਤੇ ਫਿਰ ਭਾਈ ਨੂੰ ਛੱਡੋ ਇਸ ਗੱਲ ਨੂੰ ਆਵੇ ਤੈਨੂੰ ਕੋਈ ਹਿਆ ਹੈ ਕਿ ਨਹੀਂ ਹੈ ਅੰਦਰ ਕਮਰੇ ਜਾ ਕੇ ਸਾਰੇ ਕੱਪੜੇ ਤੂੰ ਚੁੱਕ ਲਿਆ ਕੋਈ ਹੈ ਤੈਨੂੰ ਹਿਆ ਦਾ ਘਾਟਾ ਹੁਣ ਡੀਲ ਹੋ ਗਈ ਭਾਈ ਨੇ ਸਾਰੀ ਤੁਸੀਂ ਡੀਲ ਹੋ ਗਈ ਐਡਾ ਤੂੰ ਸ਼ਾਜ਼ੀਆ ਮਨਜ਼ੂਰ ਦਾ ਮੁੰਡਾ ਮੈਂ ਡੀਲ ਕਰਾਂਗਾ ਡੀਲ ਕਰ ਆਪਣੇ ਬੱਚੇ ਨੂੰ ਸਮਝਾਓ ਨਾ ਯਾਰ ਉਹ ਬੱਚਾ ਲੋ ਖਾਣਾ ਖਰਾਬ ਦਿਆ ਪੁੱਤਰਾ 8-9 ਦੇ ਆਪਣੇ ਬੱਚੇ ਦੇ ਭਾਈ ਨੇ ਮੈਂ ਪਲੇਟ ਇੱਕ ਹੋਰ ਦੇ ਦੇਣਾ ਵਾ ਇਹ ਕਿਹੜੀ ਗੱਲ ਇੱਕ ਪਲੇਟ ਦੇ ਵਿੱਚ ਮਰੇ ਤੈਨੂੰ ਪਤਾ ਹੈ ਕਿ ਇਹਦੇ ਵਿੱਚ ਕਿੰਨੇ ਕਿੰਨੇ ਪੈਸੇ ਨਿਕਲਦੇ ਪਏ ਨੇ ਯਾਰ ਪੈਸੇ ਮੈਂ ਪਾਏ ਨੇ 20-30 ਹਜ਼ਾਰ ਰੁਪਇਆ ਪਿਆ ਕਿ ਕੱਪੜੇ ਦੇ ਵਿੱਚ ਤੇ ਪੈਸੇ ਮੈਂ ਪਾਏ ਭਾਈ ਨੇ ਤੇ ਮੈਂ ਪਾਏ ਨੇ ਨਾ ਤੈਨੂੰ ਮੈਂ ਕਿਹਾ ਲੈ ਕੇ ਜਾ ਯਾਰ ਜਦੋਂ ਡੀਲ ਹੋਈ ਤੁਸੀਂ ਉਹਨੂੰ ਸਮਝਾਓ ਨਾ ਭਾਈ ਮੁਲਾਜ਼ਮ ਹੋਏ ਕਿ ਮੈਂ ਮੁਲਾਜ਼ਮ ਆ ਮੈਨੂੰ ਨਹੀਂ ਇਸ ਗੱਲ ਦਾ ਪਤਾ ਮੈਨੂੰ ਉਹਨੇ ਡੀਲ ਕੀਤੀ ਭਾਈ ਮੈਂ ਨਹੀਂ ਡੀਲ ਆ ਫੜੋ ਤੁਸੀਂ ਆਪਣੇ ਕੱਪੜੇ ਭਾਂਡੇ ਓ ਯਾਰ ਮੈਂ ਤੁਹਾਨੂੰ ਇੱਕ ਚਮਚ ਹੋਰ ਦੇ ਦੇਣਾ ਭਾਈ ਨੇ ਚਮਚ ਦੇ ਦੇਣਾ ਤੂੰ ਮਰੇ ਮੈਂ ਨਾਲੀ ਕੱਢਣੀ ਉਹ ਨਾਲ ਉਧਰ ਛੱਡ ਓਏ ਨੂੰ ਬਾਹਰ ਕੱਢ ਛੱਡੋ ਭਾਈ ਨੇ ਇਸ ਗੱਲ ਜਿਹਨੂੰ ਮਰਜ਼ੀ ਅੰਦਰ ਵਾੜ ਲੈਣਾ ਬੇਵਕੂਫ ਦਾ ਬੱਚਾ ਤੁਸੀਂ ਵੀ ਇਸ ਬਾਹਰ ਦਿਖਾਓ ਚੱਲ ਚੱਲ ਬਾਹਰ ਨਿਕਲ ਯਾਰ ਭਾਈ ਨੂੰ ਵਿੱਚ ਉਹ ਭਾਈ ਨੂੰ ਕੀ ਹੁੰਦਾ ਗੱਲ ਹੋਈ ਹੈ ਸਰਕਾਰ ਮੈਂ ਤੇਰੇ ਆਪਣੇ ਕੱਪੜੇ ਵੀ ਲਵਾ ਲੈਣੇ ਮੈਂ ਤੈਨੂੰ ਦੱਸਾਂ ਅੱਛਾ ਔਰ ਤੂੰ ਇਸ ਤਰ੍ਹਾਂ ਬਹੁਤ ਭੈੜਾ ਲੱਗਣਾ ਪਿਆ ਬਗੈਰ ਕੱਪੜੇ ਤੋਂ ਹੋਰ ਬੁਰਾ ਲੱਗੇਗਾ ਅੱਛਾ ਫਿਰ ਯਾਰ ਤੂੰ ਨੈਸ਼ੀ ਪਾਉਣੇ ਮੇਰੇ ਕੰਮ ਦੇ ਯਾਰ ਭਾਈ ਮੈਨੂੰ ਵੀ ਪਤਾ ਸੀ ਮੈਂ ਤੇ ਪਤਾ ਨਹੀਂ ਤੈਨੂੰ ਨਹੀਂ ਪਤਾ ਤੂੰ ਬੱਚਾ ਫੀਡਰ ਲੈਣਾ ਤੂੰ ਉਸ ਹਾਨਾ ਬਰਤਨ ਮੇਂ ਨਾ ਡੀਲ ਹੀ ਨਾ ਕਰ ਯਾਰ ਉਹ ਭਾਈ ਗੱਲ ਸੁਣ ਕੱਪੜੇ ਮੇਰੇ ਨੇ ਨਾ ਮੈਂ ਪਾਣਾ ਨਾ ਮੈਂ ਦੇਣੇ ਨਹੀਂ ਦੇਣੇ ਮੇਰੀ ਮਰਜ਼ੀ ਜਿਸ ਲਈ ਤੇਰੀ ਚੱਲਣੀ ਹੈ ਤਿੰਨ ਡੀਲ ਤੂੰ ਕੀਤੀ ਭਾਈ ਨੇ ਮੇਰੇ ਨਾਲ ਉਹ ਡੀਲ ਕਿ ਮਤਲਬ ਕਿਹੜਾ ਐਡਾ ਤੇਰਾ ਪਲਾਟ ਜਿਹੜਾ ਤੇਰੇ ਕੋਲ ਲੈ ਰਿਹਾ ਤੇਰੇ ਕੋਲ ਰਜਿਸਟਰੀ ਕਰਾ ਲਈਏ ਕਿਹੜੀ ਮਤਲਬ ਤੈਨੂੰ ਕਚਹਿਰੀਆਂ 'ਚ ਲਿਜਾ ਕੇ ਤੇਰੇ ਕੋਲ ਮੋਹਰਾਂ ਲਵਾ ਲਈਆਂ ਸਟੈਂਪਾਂ ਲਵਾ ਲਈਆਂ ਚਲੋ ਥੱਲੇ ਬੈੱਡ ਸ਼ੀਟ ਰੱਖ ਲਓ ਬੈੱਡ ਸ਼ੀਟ ਕਿਹੜੀ ਰੱਖ ਲਓ ਮੇਰੇ ਕੱਪੜੇ ਉਹ ਸਬਰ ਕਰ ਮੈਨੂੰ ਪੈਸੇ ਪਹਿਲੇ ਚੈੱਕ ਕਰਨ ਦੇ ਉਹ ਭਾਈ ਕੋਈ ਨਹੀਂ ਉਹ ਡੀਲ ਡੂਲ ਖਤਮ ਹੋ ਗਈ ਆਪਣੇ ਆਪ ਲੈ ਲੈ ਯਾਰ ਤੂੰ ਡੱਬਾ ਹੀ ਸਾਰਾ ਰੱਖ ਲੈ ਯਾਰ ਛੱਡੋ ਪ੍ਰੇਸ ਕਰ ਨੂੰ ਭਾਈ ਕੀ ਕਰਨੇ ਡੱਬੇ ਤੇਰੇ ਭਾਈ ਸਾਜੀ ਹੁਣ ਡੱਬਾ ਕਹਿਤਾ ਉਹਨੇ ਡੱਬਾ ਬਰਤਨ ਨਾ ਭਾਈ ਉਹਦੇ ਵਿੱਚ ਬਰਤਨ ਨਾ ਤੂੰ ਲੈ ਜਾ ਕੰਮ ਕਰ ਆਪਣਾ ਬਰਤਨ ਚਲੋ ਲੈ ਕਿਧਰੇ ਕਾਰੋਬਾਰ ਨਹੀਂ ਕਰੀਦਾ ਹੁੰਦਾ ਛੱਡ ਦੇਦਾ ਹੁੰਦਾ ਸਾਜੀ ਉਹ ਡੱਬਾ ਪੂਰਾ ਦੇਤਾ ਉਹਨੇ ਉਹ ਤੈਨੂੰ ਪਤਾ ਕੱਪੜੇ 'ਚ ਕੀ ਕੁਛ ਪਿਆ ਹੋਵੇ ਚੱਲੇ ਤੈਨੂੰ ਪਤਾ ਕਿਹੜੀ ਕਿਹੜੀ ਮਹਿੰਗੀ ਪੈਂਟ ਯਾਰ ਉਹ 'ਚ ਕਿੰਨਾ ਕੁਛ ਹੀ ਪਿਆ ਭਾਈ ਯਾਰ ਸਾਰੇ ਰੱਖੋ ਯਾਰ ਚਲੋ ਠੀਕ ਆ ਸਾਰੇ ਰੱਖੋ ਸਾਰੇ ਭਾਂਡੇ ਦੇਤੇ ਉਹਨੇ ਭਾਈ ਨੇ ਡੀਲ ਹੋ ਗਈ ਹੈ ਸਾਰੇ ਗੱਲ ਤੁਸੀਂ ਮੇਰੇ ਵੇਹੋ ਹੀ ਬੱਚੇ ਨੂੰ ਗੱਲ ਦੇਣੇ ਉਹ ਸਾਰੇ ਭਾਂਡੇ ਦੇ ਕੇ ਆਪਣੀ ਮੋਟਰਸਾਈਕਲ ਵੀ ਦੇ ਦੇਗਾ ਨਾ ਕਰੇ ਆਪਣੀ ਜੇਬ 'ਚੋਂ ਪੈਸੇ ਵੀ ਸਾਰੇ ਦੇ ਦੇਗਾ ਤੇ ਫੇਰ ਵੀ ਪੂਰੇ ਨਹੀਂ ਪੈਣੇ ਸਾਜੀ ਇੰਨਾ ਕੁਝ ਤੁਸੀਂ ਭੁੱਲਦੇ ਇਹਦੇ ਵਿੱਚ ਭਾਈ ਉਹ ਮੈਨੂੰ ਨਹੀਂ ਯਾਦ ਰਹਿੰਦਾ ਮੈਂ ਆਪਣੀ ਮਰਜ਼ੀ ਨਾਲ ਚੀਜ਼ ਰੱਖਣੀ ਹੈ ਮੈਂ ਡੀਲ ਕੀਤੀ ਨਾ ਮੈਨੂੰ ਮਾਫੀ ਦੇ ਦਿਓ ਉਹ ਨਹੀਂ ਯਾਰ ਤੁਸੀਂ ਬਰਤਨ ਸਾਰੇ ਰੱਖੋ ਉਹ ਬਰਤਨ ਕਦ ਲਈ ਰੱਖੋ ਭਾਈ ਤੁਸੀਂ ਕਿਹੜੀ ਗੱਲ ਕਰ ਲੋ ਸੇ 9 ਵਜੇ ਦਾ ਮੈਂ ਘਰੋਂ ਨਿਕਲਿਆ ਯਾਰ ਮੈਂ ਬਿਸਮਿਲਲਾ ਨਹੀਂ ਕੀਤੀ ਹੈਗੀ ਭਾਈ ਮੈਨੂੰ ਫੋਨ ਕੀਤਾ ਸੀ ਕਿ ਮੈਂ ਘਰੋਂ ਨਿਕਲਣ ਲੱਗਾ ਮੈਂ ਤੈਨੂੰ ਇਜਾਜ਼ਤ ਦਿੱਤੀ ਕਿ ਆ ਯਾਰ ਤੁਸੀਂ ਆਪਣੇ ਬੰਦੇ ਨੂੰ ਕਹੋ ਨਾ ਭਾਈ ਆਪਣੇ ਬੰਦੇ ਨੂੰ ਮੈਂ ਕਹਿੰਦਾ ਨਾ ਤੂੰ ਆਪਣੇ ਘਰ ਰਹਿ ਤੂੰ ਇਹ ਕਾਰੋਬਾਰ ਛੱਡ ਦੇ ਤੇਰੇ ਕਾਰੋਬਾਰ ਵਾਸਤਾ ਰੋਗ ਨਹੀਂ ਹੈ ਯਾਰ ਤੇਰੀ ਮਿਹਰਬਾਨੀ ਮੈਨੂੰ ਮਾਫੀ ਦੇ ਦੇ ਯਾਰ ਮੈਂ ਡੀਲ ਕੀਤੀ ਭਾਈ ਨੇ ਤੈਨੂੰ ਕੀਤੀ ਮੈਨੂੰ ਨਹੀਂ ਸੀ ਪਤਾ ਸਾਜੀ ਤੁਸੀਂ ਵੀ ਰੱਖ ਰੱਖ ਭੁੱਲਦੇ ਹੋ ਤੈਨੂੰ ਪਤਾ ਨਹੀਂ ਕਿਸੇ ਨੇ ਦੁਆ ਦਿੱਤੀ ਜਾਂ ਕਿ ਬਦਦੁਆ ਦਿੱਤੀ ਜਾਂ ਕਿ ਰੱਖ ਯਾਰ ਤੈਨੂੰ ਦੁਆ ਬਦਦੁਆ ਦੇ ਨਾਲ ਕੀ ਇਸ ਗੱਲ ਦੇ ਨਾਲ ਮੇਰੇ ਕੋਲ ਪਹਿਲੇ ਪੁੱਛ ਤੇ ਸਹੀ ਨਾ ਕੋਈ ਚੀਜ਼ ਦੇਣ ਵਾਲੀ ਹੈ ਕਿ ਨਹੀਂ ਹੈ ਉਹਨੂੰ ਕੋਈ ਵੀ ਕੰਮ ਕਰ 16,000 ਦੀ ਸਾਰੀ ਮੋਟਰਸਾਈਕਲ ਹੈ ਮੇਰੀ
मेरे बस शुक्र जो भी घाटा वाधा मेरा नसीब है भाई। लख लण तेरे ते जद कराया नुकसान ही कराया बेशर्मा। केड़ा बंदा हुण दो टके की गल करन डिया अगला मर्दानगी दसन डिया कि मर्द की गल है फलाने ते टमकाने। फिर हुण साजी जेबां फोल लिया करो तुसीं मैनूं की जेबां फोल लिया करो जो मरना सी होना सी नुकसान हो गया हुण तेरी भी जबान हो गई है। मोटरसाइकिल इत्थे अंदर ला हुण मिट्टी है सोना जो कुछ भी इहदे च तेरा उहदे जो भी मिट्टी सोना उह साडा ए कपड़े भांडे साडे सारा कुछ चढ़ाई किसी बंदे मोटरसाइकिल चलती है ढिली मठी है जो निकले ना निकले निज निकले चाहे निकले तेरा दरवाजे को नहीं लंघना तू जो तो फेरी लाने मेरी पहले गल सुन ला जो इतने आना ना पुत्र इतो जंप करके लंघना तू मेरा घर ब्रूसली का मुंडा भाजी मैं जंप लाके लंघना ब्रूसली एडा सोहना आदमी तेन भी नहीं पता लो जी भाई गल सुन गांव तुम पहले चेक कर लिया कर और मैं पूछ लिया कर कि शायद देनी है कि नहीं देनी आप ही ने फैसले कर लै बर्तन दिखवा हूं अंदर वो मैं आवाज मारदा मुंडा कर खावे अल्लाह ही खैर करे वैसे चेक तो करा है किराया भी है नहीं मेरी तो जेब गड्डी शड्डी सारा कुछ लै लिया उन्होंने देखिए अपना लो जी शुक्र अल्लाह वड्डी दिहाड़ी लाई है हम बिचों भी कुछ नहीं निकले कर की लिया मैं ओ भाई ओ मर्द से कोई जबान नहीं बहन हेलो ओ भाई ओ किया है ओ भाई अपने कपड़े ला लो यार मेरी गड्डी दे यार ओ भाई ओ हेलो ओ की है तेनू भाई ओ यार मर्द दी कोई जबान नहीं भाई यार कपड़े तेरी मेहरबानी बस हुन तेरा वा मिट्टी सोना वा तू पता नहीं किन्ने के पैसे कढ ले आ ओ पैसे ने जदों 20 रुपए निकले सारे तेरे नसीब पुत्र ਭਾਵੇਂ ਤੁਹਾਡੇ ਬੱਚੇ ਨੂੰ ਪਤਾ ਨਹੀਂ ਲੱਗਿਆ ਭਾਵੇਂ ਨੂੰ ਨਾ ਮੇਰੇ ਕੋਲ ਨਹੀਂ ਨਾ ਪਤਾ ਲੱਗਾ ਉਦੋਂ ਤੈਨੂੰ ਵੀ ਨਹੀਂ ਸੀ ਪਤਾ ਲੱਗਿਆ ਜਦੋਂ ਤੈਨੂੰ ਮੈਂ ਜੋ ਮਨਾ ਕਰ ਰਿਹਾ ਸਾਂ ਕਿ ਜਾਣ ਦੇ ਤੇ ਤੂੰ ਕਾਹਦੇ ਲਈ ਖਾਮ ਕਾ ਚੱਲ ਚੁੱਕ ਸ਼ਾਬਾਸ਼ ਸ਼ਾਬਾਸ਼ ਭਾਵੇਂ ਨੂੰ ਲੈ ਲਓ ਕੱਪੜੇ ਮੈਨੂੰ ਸਿਰ ਗੱਡੀ ਦੇ ਦਿਓ ਭਾਵੇਂ ਨੇ ਕਿਹੜੀ ਗੱਡੀ ਦੇ ਦਿਓ ਜੋ ਮੇਰੀ ਬਾਈਕ ਕਿਹੜੀ ਬਾਈਕ ਮਰਦ ਦੀ ਜ਼ੁਬਾਨ ਹੁੰਦੀ ਹੈ ਜਿਹੜੀ ਜ਼ੁਬਾਨ ਹੋ ਗਈ ਬੱਚੇ ਨੇ ਡੀਲ ਕਰ ਲਈ ਮੈਂ ਬੱਚੇ ਦੀ ਡੀਲ 'ਚ ਬੋਲਿਆ ਜਦੋਂ ਤੂੰ ਜੋ ਕਹਿ ਰਿਹਾ ਸੀ ਉਦੋਂ ਮੜਾ ਸੁਧੀਰ ਬਣ ਬਣ ਕੇ ਓਏ ਇਹਦੇ ਬੱਚੇ ਨੂੰ ਜੁੱਤੀਆਂ ਮਾਰੋ ਭਾਵੇਂ ਨੇ ਇਹਨੇ ਸਾਡਾ ਵੀ ਘਰ ਖਰਾਬ ਕੰਮ ਖਰਾਬ ਕੀਤਾ ਬੱਚਾ ਤੈਨੂੰ ਜੁੱਤੀਆਂ ਮਾਰੇਗਾ ਵੀ ਖਾਮ ਖਾਬ ਚਿੱਤਰ ਨਾ ਘਰ ਦੀ ਮੋਟਰਸਾਈਕਲ ਆ ਸਾਰੀ ਤੇਰੀ ਤੇ ਤੂੰ ਇੱਥੇ ਪੂਰੇ ਮਹੱਲੇ ਨੂੰ ਸਿਰ ਤੇ ਚੜ ਗਿਆ ਚੱਲ ਚੱਲ ਚੁੱਕ ਕਪੜੇ ਚੁੱਕ ਮੇਰਾ ਪੁੱਤਰ ਸ਼ਾਬਾਸ਼ ਭਾਵੇਂ ਦੀ ਤੁਹਾਡੀ ਮਿਹਰਬਾਨੀ ਹੈ ਯਾਰ ਕਾਕਾ ਮਹਿਮਾਨ ਆਣ ਵਾਲੇ ਨੇ ਕਾਹਦੇ ਤੇ ਵੀ ਰੌਣਾ ਨਾ ਪਾ ਜਿਹੜਾ ਸੌਦਾ ਹੋਣਾ ਸੀ ਹੋ ਗਿਆ ਚੁੱਕ ਇੱਥੋਂ ਚੱਲ ਮੇਰਾ ਵੀਰ ਤੇ ਗੰਦ ਨਾ ਪਾ ਖਲਾਰਾ ਨਾ ਪਾ ਚੱਲ ਸ਼ਾਬਾਸ਼ ਚੁੱਕ ਕਪੜੇ ਆਪਣੇ ਚੱਲ ਆ ਫੜ ਇਹਨੂੰ ਮੋੜ ਕੇ ਰੱਖ ਚੱਲ ਚੱਲ ਵਿੱਚ ਪੁੱਤਰ ਪੈਸੇ ਨੇ ਐਵੇਂ ਸੁੱਟ ਨਾ ਲਈ ਇਹਨੇ ਕੱਢ ਲਏ ਆ ਜੇਬਾਂ 'ਚ ਪੈਸੇ ਨੇ 20 ਰੁਪਏ ਨਿਕਲੇ ਨੇ ਆਹੋ ਲੈ ਹੋਰ ਤੈਨੂੰ ਕੀ ਚਾਹੀਦਾ ਬੰਪਰ ਪ੍ਰਾਈਜ਼ ਹੀ ਲੱਗ ਗਿਆ ਤੇਰਾ ਤੇ ਚਲੋ ਚਲੋ ਸ਼ਾਬਾਸ਼ ਮੇਰਾ ਪੁੱਤਰ ਭਾਵੇਂ ਬਰਤਨ ਦੇ ਦਿਓ ਤੁਹਾਡੀ ਮਿਹਰਬਾਨੀ ਭਾਵੇਂ ਕਿਹੜੇ ਬਰਤਨ ਦੇ ਦਿਓ ਮੈਂ ਤੁਹਾਨੂੰ ਦਵਾਵਾਂ ਦਵਾਗਾ ਭਾਵੇਂ ਪੁੱਤ ਸਾਡੇ ਕੋਲ ਦਵਾਵਾਂ ਬਹੁਤ ਨੇ ਤੂੰ ਚੱਲ ਭਾਵੇਂ ਕੱਪੜੇ ਮੇਰੇ ਇਦਾਂ ਕਿਸੇ ਕੰਮ ਦੇ ਨਹੀਂ ਹੈਗੇ ਭਾਵੇਂ ਦੀ ਜ਼ੁਬਾਨ ਹੋ ਗਈ ਡੀਲ ਹੋ ਗਈ ਜਿਹੜੇ ਕੱਪੜੇ ਤੇਰੇ ਕੋਲ ਆ ਗਏ ਤੇਰੇ ਕੋਲ ਆ ਗਏ ਜਿਹੜੀਆਂ ਸ਼ੈਮਾਂ ਸਾਡੇ ਕੋਲ ਆ ਗਈਆਂ ਆ ਗਈਆਂ ਤੁਹਾਡੀ ਮਿਹਰਬਾਨੀ ਭਾਵੇਂ ਮੇਰੇ ਬਰਤਨ ਦੇ ਬੱਚੇ ਨੂੰ ਮੈਂ ਸਮਝਾ ਲਾਂਗਾ ਹੁਣ ਅੱਗੇ ਤੋਂ ਬੱਚਾ ਇੰਜ ਨਹੀਂ ਕਰਾਂਗਾ ਤੁਹਾਡੀ ਮਿਹਰਬਾਨੀ ਮੇਰੀ ਗੱਡੀ ਦੇ ਦਿਓ ਭਾਵੇਂ ਤੁਹਾਡੀ ਮਿਹਰਬਾਨੀ ਮਾੜਾ ਬੰਦਾ ਭਾਵੇਂ ਤੁਹਾਡੀ ਮਿਹਰਬਾਨੀ ਚੰਗੀ ਭਲੀ ਤੇਰੀ ਸਿਹਤ ਮਾੜਾ ਬੰਦਾ ਕਿੱਥੇ ਤੂੰ
ਚੰਗੇ ਲੱਗਣ ਦੇ ਤੂੰ ਉਥੋਂ ਵਾਲੇ ਵੀ ਦੇ ਰਿਹਾ ਸਾਨੂੰ ਕੱਢ ਇਥੋਂ ਪੁੱਤਰ ਇਹਨੂੰ ਤੇ ਕੱਢਿਆ ਹੀ ਆ ਅਸੀਂ ਅੰਦਰ ਜਾਣਾ ਚੱਲ ਆ ਜਾ ਬ੍ਰਾਂਡ ਭਾਂਡੇ ਆ ਤੇ ਇਹ ਹੈ ਵੋ ਹੈ ਅਸੀਂ ਮਿੱਟੀ ਸੋਨਾ ਨੀ ਵੇਖਿਆ ਅਸੀਂ ਤੇ ਗਿਣੇ ਹੀ ਨੀ ਕਿੰਨੇ ਤੇ ਸਾਰਾ ਕੁਝ ਬੋਲ ਵੀ ਨਾਲੇ ਮਹਿਮਾਨ ਆਲੇ ਆਲੇ ਦੁਆਲੇ ਸਾਰੇ ਵੇਖਦੇ ਨੇ ਭੈੜਾ ਲੱਗਦਾ ਬੰਦਾ ਮੱਲੇਦਾਰੀ ਚੱਲ ਸ਼ਾਬਾਸ਼ ਚੁੱਕ ਆਪਣੇ ਦੀ ਮਿਹਰਬਾਨੀ ਭੈਣ ਤੂੰ ਚੁੱਕ ਲੈ ਐਵੇਂ ਕੋਈ ਖੋਲੇਗਾ ਐਵੇਂ ਫਿਰ ਚੰਗਾ ਰਹੇਗਾ ਮੁਰਗੇ ਪੈਦਲ ਕੱਲਾ ਫਿਰੇਗਾ ਪਾਗਲਾਂ ਚੱਲ ਮੇਰਾ ਪੁੱਤਰ ਚੁੱਕ ਸਮਾਨ ਆਪਣਾ ਚੱਲ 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 ਤੁਹਾਡੀ ਮਿਹਰਬਾਨੀ ਯਾਰ ਚੁੱਕ ਕੇ ਤੁਖ ਲਾ ਰਹਾ ਪਾ ਹੁਣ ਚਲੋ ਆਓ ਸਾਜੀ ਜੀ ਪਾਗਲ ਦਾ ਪੁੱਤਰ ਤੁਹਾਡੀ ਮਿਹਰਬਾਨੀ ਭੈਣ ਓਏ ਰੌਲਾ ਨਾ ਪਾ ਮੱਲੇਦਾਰੀ ਆਂਡ ਗਵਾਂਡ ਸੁਣਨਗੇ ਕੀ ਕਹਿਣਗੇ ਉੱਥੇ ਗਾਰਡ ਨੂੰ ਫੋਨ ਕਰਕੇ ਉਹਨੇ ਤੈਨੂੰ ਛਿੱਤਰ ਵੀ ਪੈਣ ਲਾ ਪੈਣੇ ਚੱਲ ਚੱਲ ਛੱਡ ਛਿੱਤਰ ਕਾਦ ਲਈ ਮੰਗਵਾਉਣੇ ਨੇ ਆਜੋ ਸਰ ਚੱਲ ਮੇਰਾ ਪੁੱਤਰ ਸਾਰੇ ਭਾਂਡੇ ਲੈ ਕੇ ਚੁੱਕ ਕਿਉਂ ਸਾਜੀ ਜ਼ਬਾਨ ਹੋਈ ਆ ਯਾਰ ਛੱਡ ਦੇ ਜ਼ਬਾਨ ਨੂੰ ਇਹਦੀ ਮੋਟਰਸਾਈਕਲ ਵੀ ਦੇ ਤੇ ਇਹਦੇ ਆਪਣਾ ਭਾਂਡੇ ਵੀ ਦੇ ਤੇ ਕੱਪੜੇ ਚੁੱਕ ਕੇ ਅੰਦਰ ਰੱਖ ਤੇ ਗੱਲ ਸੁਣ ਮੇਰੀ ਹਾਂਜੀ ਉਧਰ ਜਦੋਂ ਤੁਸੀਂ ਆਪਣੇ ਦਿਲਾਂ 'ਚ ਛੋਟੇ ਛੋਟੇ ਲਾਲਚ ਲੈ ਕੇ ਨਿਕਲਦੇ ਹੋ ਨਾ ਹਾਂਜੀ ਘਰਾਂ 'ਚ ਜਾ ਕੇ ਲੋਕਾਂ ਨਾਲ ਤੁਸੀਂ ਕਰਦੇ ਹੋ ਫਰਾਡ ਹਾਂਜੀ ਠੀਕ ਹੈ ਉਹਦੇ 'ਚ ਪਤਾ ਨਹੀਂ ਕੀ ਚਲਾ ਜਾਂਦਾ ਕੀ ਨਹੀਂ ਚਲਾ ਜਾਂਦਾ ਤੁਹਾਨੂੰ ਪਤਾ ਬਾਅਦ 'ਚ ਘਰਾਂ 'ਚ ਕੀ ਹਾਲ ਹੁੰਦੇ ਨੇ ਸਹੀ ਗੱਲ ਔਰ ਜਦੋਂ ਵੀ ਰੁਕਮਾ ਖਾਓ ਹਲਾਲ ਦਾ ਖਾਓ ਜਦੋਂ ਹਲਾਲ ਦਾ ਰੁਕਮਾ ਅੰਦਰ ਜਾਏਗਾ ਨਾ ਤੇ ਤੁਹਾਨੂੰ ਇਸ ਤਰ੍ਹਾਂ ਦੇ ਕੰਮ ਕਰਨ ਦੀ ਲੋੜ ਨਹੀਂ ਰਹਿਣੀ ਤੇ ਪੁੱਤਰ ਲਾਲਚ ਜਿਹੜੀ ਹੈ ਨਾ ਇਹ ਚੰਗੀ ਚੀਜ਼ ਨਹੀਂ ਹੁੰਦੀ ਭਾਈ ਮੈਂ ਕਦੀ ਵੀ ਕਿਸੇ ਨਾਲ ਨਹੀਂ ਕਰਾਂਗਾ ਭਾਈ ਆਪਣੀਆਂ ਖਾਹਿਸ਼ਾਂ ਨੂੰ ਓਨੀਆਂ ਹੀ ਰੱਖੋ ਜਿੰਨੀਆਂ ਤੁਸੀਂ ਪੂਰੀਆਂ ਕਰ ਸਕਦੇ ਹੋ ਆਪਣੇ ਤੋਂ ਵੱਡੇ ਬੰਦੇ ਵੱਲ ਵੇਖ ਕੇ ਆਪਣਾ ਘਰ ਨਾ ਖਰਾਬ ਕਰੋ ਸਹੀ ਹੈ ਭਾਈ ਜਦੋਂ ਤੁਸੀਂ ਆਪਣੀਆਂ ਖਾਹਿਸ਼ਾਂ ਦੇ ਘੋੜੇ ਤੇ ਚੜ੍ਹਦੇ ਹੋ ਨਾ ਤੇ ਖਾਹਿਸ਼ਾਂ ਦਾ ਘੋੜਾ ਪਤਾ ਕੀ ਹੁੰਦਾ ਇਹ ਆਪਣੇ ਸਵਾਰ ਨੂੰ ਥੱਲੇ ਸੁੱਟ ਕੇ ਆਪਣੇ ਪੈਰਾਂ ਥੱਲੇ ਰੋਣ ਦਿੰਦਾ ਹੈ ਸਾਜੀ ਮੈਨੂੰ ਵੀ ਮਾਫ ਚੱਲ ਚੱਲ ਮਿਹਰਬਾਨੀ ਭਾਈ ਨੂੰ ਸਾਜੀ ਮੈਨੂੰ ਵੀ ਮਾਫ ਕਰ ਦੇਣਾ ਤੂੰ ਕੀ ਕੀਤਾ ਸਾਜੀ ਮੈਨੂੰ ਪਤਾ ਸੀ ਤੁਸੀਂ ਰਹਿਮਦੇਲ ਬੰਦੇ ਹੋ ਪਤਾ ਨਹੀਂ ਕਿਹੜੇ ਟਾਈਮ ਤੁਸੀਂ ਬਦਲ ਜਾਣਾ ਵਾ ਤੇ ਮੈਂ ਨਾ ਮੋਟਰਸਾਈਕਲ ਦਾ ਤੇਲ ਕੱਢ ਲਿਆ ਬਖ ਲਣ ਤੇਰੀ ਸ਼ਕਲ